ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਆਏ ਹਾਂ ਅੰਮ੍ਰਿਤ ਹਾਰਮੋਨੀਅਮ ਇੰਡਸਟਰੀ ਜਿਹੜੀ ਕਿ 7 ਫੇਸ ਮੋਹਾਲੀ ਦੇ ਵਿੱਚ ਬਣੀ ਹੋਈ ਹੈ। ਅੱਜ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਹਾਰਮੋਨੀਅਮ ਬਣਦੇ ਹਨ, ਕਿਸ ਤਰ੍ਹਾਂ ਉਹਨਾਂ ਦਾ ਅਲੱਗ ਅਲੱਗ ਪਾਰਟਸ ਜੋ ਆਪਸ ਵਿੱਚ ਕਨੈਕਟ ਕੀਤੇ ਜਾਂਦੇ ਆ, ਫਿਰ ਹਾਰਮੋਨੀਅਮ ਰੈਡੀ ਹੁੰਦਾ। ਉਸ ਤੋਂ ਇਹ ਪੱਖੇ ਪਏ ਆ, ਇੱਥੇ ਦੇਖ ਸਕਦੇ ਤੁਸੀਂ ਹਾਰਮੋਨੀਅਮ ਦਾ ਕੰਮ ਚੱਲ ਰਿਹਾ। ਕਾਫੀ ਸਾਰੇ ਹਾਰਮੋਨੀਅਮ ਇੱਦਾਂ ਇਹਨਾਂ ਨੇ ਬਣਾ ਬਣਾ ਕੇ ਆਲ ਓਵਰ ਇੰਡੀਆ ਦੇ ਵਿੱਚ ਐਕਸਪੋਰਟ ਕਰਦੇ ਆ ਇਹ। ਸੋ ਬਹੁਤ ਇੰਟਰਸਟਿੰਗ ਹੈ, ਦੇਖ ਕੇ ਪਤਾ ਲੱਗਦਾ। ਅਦਰਵਾਈਜ਼ ਆਪਾਂ ਹਾਰਮੋਨੀਅਮ ਪਲੇ ਕਰਦੇ ਰਹਿੰਦੇ ਹਾਂ, ਪਰ ਆਪਾਂ ਨੂੰ ਉਹਦਾ ਅੰਦਰ ਦਾ ਨਹੀਂ ਪਤਾ ਹੁੰਦਾ ਕਿ ਅੰਦਰ ਸਿਸਟਮ ਕਿੱਦਾਂ ਵਰਕ ਕਰਦਾ। ਜਿੱਦਾਂ ਇਹ ਪਲੇਟਸ ਦੇ ਵਿੱਚ ਜੋ ਮੈਟਲ ਲੱਗੀ ਹੋਈ ਹੈ, ਇਹਨਾਂ ਦੇ ਵਿੱਚੋਂ ਜਦੋਂ ਏਅਰ ਪਾਸ ਹੁੰਦੀ ਹੈ ਤਾਂ ਸਾਊਂਡ ਪ੍ਰੋਡਿਊਸ ਹੁੰਦਾ, ਤੋਂ ਅਲੱਗ ਅਲੱਗ ਫ੍ਰੀਕੁਐਂਸੀ ਦੇ ਵਿੱਚ ਸਾਊਂਡ ਜਿਹੜਾ ਪ੍ਰੋਡਿਊਸ ਹੁੰਦਾ ਇਹਨਾਂ ਮੈਟਲ ਦੇ ਵਿੱਚੋਂ, ਪੱਤੀਆਂ ਦੇ ਵਿੱਚੋਂ ਜਦੋਂ ਹਵਾ ਪਾਸ ਹੁੰਦੀ ਹੈ। ਸੋ ਖੜੀ ਕੰਘੀ ਵਗੈਰਾ ਦਾ ਨਾਮ ਜੋ ਵੀ ਲੋਕ ਲੈਂਦੇ ਹੁੰਦੇ ਆ, ਇਹਨੂੰ ਪਲੇਟ ਨਹੀਂ ਕਿਹਾ ਜਾਂਦਾ। ਸੋ ਇੱਧਰ ਦੇਖ ਸਕਦੇ ਹੋ ਜੇ ਨੋਟਸ ਹੈ ਦੋਸਤੋ, ਉਹ ਬਣਦੇ ਹੈ, ਅਲੱਗ ਅਲੱਗ ਨੋਟਸ ਹੈ, ਇਹਨਾਂ ਨੂੰ ਬਾਅਦ 'ਚੋਂ ਸਪਰਿੰਗ ਦੇ ਥੱਲੇ ਰੱਖਿਆ ਜਾਊਗਾ। ਹਾਂ, ਇੱਥੇ ਇਹ ਨੋਟਸ ਜੋ ਕਿ ਬਟਨ ਆਪਣੇ ਬਲੈਕ ਐਂਡ ਵਾਈਟ ਜੋ ਹੁੰਦੇ ਆ ਕੀਜ਼ ਹੈ, ਉਹ ਇੱਥੇ ਪਈਆਂ ਹੋਈਆਂ। ਅਤੇ ਇਹ ਦੋਸਤੋ ਜੋ ਪੱਤੀਆਂ ਲੱਗੀਆਂ ਹੋਈਆਂ, ਇਹ ਕਪਲਰ ਹਾਰਮੋਨੀਅਮ ਦੀਆਂ, ਜੋ ਕਪਲਰ ਵਾਜੇ ਹੁੰਦੇ ਆ ਉੱਥੇ ਯੂਜ਼ ਹੁੰਦੇ ਆ।